मानसा दे विच इंसानियत तो उस समय शर्मशार हो गई जदों सिविल हस्पताल मानसा दे विचों दो लावारिस मरीज नूं हस्पताल विचों चुक के बाहर सुट दिता गया, जिन्हां चों एक मरीज की मौत हो गई ते एक अंदर दाखल दुबारा है जिहड़ा कराया गया। दस दिए कि काफ़ी समय तो दो मरीज इत्थे दाखल सी जिहड़े इन्हां दा इलाज चल रहा सी, परंतु हस्पताल प्रशासन का कहना है कि मरीज है जिहड़े दूजे मरीजां नूं परेशानी का सबब बने हुए सी क्योंकि उन्होंने केयर करने वाला कोई नहीं सी, इस करके उन्होंने एक बार पटियाला भेजा गया जिथों पटियाले वाले वापस मरीज़ नूं मानसा हस्पताल छड्ड गए। कल शाम नूं दोवां नूं एक गड्डी दे विच लद्दिया ते बाहर मानसा दे बाहर है जिहड़ा सिट दिता गया, जिन्हां चों एक दी मौत हो गई ते एक नौजवान इत्थे इलाज अधीन है। साडे नाल एंबूलेंस दे कुछ ड्राइवर ने, उन्होंने तो जान लिया बई जी की नाम? मेरा नाम बब्बी है जी। की मामला होया जिहड़ा मरीज है सिट्टे गए? ये मामला जी इस करके इत्थे पेशेंट सीगे दो अननोन, तो वह 15 तो 20 दिन तक के दाखिल से जी, असं इलाज करा रहे थे, उन्होंने सांभ संभाल कर रहे थे। मेरे नाले मुंडा भी है जी, 2-4 मुंडे होर भी ने जी, असं उन्होंने देख रेख कर रहे थे, जो इलाज उन्होंने अपने वालों अं करवा रहे थे जी। तो कल की गल है जी, कल डॉक्टर साहब ने कह के किसी प्राइवेट गड्डी पवा के जी इतों दोनों पेशेंटों किसी सुनी जगह पर सुट्टे जी, जो एक की डैथ हो गई जी, तो एक सानू जिंदा मिलेगा गया, किसी ने दस उतों ही चक के लैके उन्होंने दाखिल करवाया गया जी। कौन ने इन्हों तकलीफ की सी, किन्ने चिर तो दाखिल से? ये जी एक जिहड़ा बंदे की लत्त ते बांह टुटी हुई है जी, उसकी 40 तो 45 साल तक की उम्र है जी, वो बोल नहीं सकता, दिमागी अपसैट आ। तो वह जिहड़ा दूसरा बंदा गया जी, उन्हें सांह की तकलीफ सी, वह भी इतों का रहने वाला सीगा जी, कोई मुंडा हो तो उसका भैन भाई कोई रिश्तेदार है, उसका कोई परिवार का मैंबर है ही नहीं, कल्ला ही रहिंदा सीगा जी। वो तो वह उन्होंने मन के चलो असी आपदे तौर पर उन्होंने इलाज करा रहे थे जी, मेरे सैन भी हुए ने फाइल से, तो मैं ही उन्होंने संभाल रहा सीगा जी। तो वो लाश है जी, फिर कौन लेके आया जो मरीज अंदर दाखिल है, उन्होंने कौन फिर वापस लिया? जी लाश है जी, वो कोई रेहड़ी चालक लेके आया गया जी उतों रोड तो, सानू तो बाद पता लग्या गया भी उन्हें दस्या गया भी एक पेशेंट उत्थे कवर वाले राह ते उत्थे भी राह दे विच डिग्गा पै गया जी। ਕੀ ਤੁਸੀਂ ਬਈ ਦੇਖ ਰੇਖ ਕਰ ਰਹੇ ਸੀ ਇਹਨਾਂ ਮਰੀਜ਼ਾਂ ਦੀ? ਦੋਵਾਂ ਦੀ ਕੀ ਹੋਇਆ? ਉਹਨਾਂ ਦੇ ਵਾਲ ਵੂਲ ਅੱਟੇ ਵਗੈਰਾ ਨਵਾਉਣਾ ਧਵਾਉਣਾ ਉਹਨਾਂ ਨੂੰ ਅਸੀਂ ਧਵਾਇਆ, ਬਾਕੀ ਆਪਣੇ ਮੰਨ ਲਓ ਜਿਹੜੇ ਮਰੀਜ਼ ਉੱਥੇ ਨਾਲ ਦਾਖਲ ਸੀਗੇ ਮੁੰਡੇ, ਉਹ ਵੀ ਗਵਾਹ ਨੇ, ਆਪਾਂ ਉਹਨਾਂ ਨੂੰ ਵੀ ਬੁਲਾ ਲਾਂਗੇ। ਠੀਕ ਹੈ, ਜਿਹੜੇ ਦੀ ਜ਼ਮੀਰ ਮਰੀ ਹੈ ਮੰਨ ਲਓ, ਦਾਵ ਚਾ ਕੇ ਬਿਆਨ ਦੇ ਗਿਆ ਵੀ ਸਮਾਜ ਸਮਾਨ ਹੈ ਨਹੀਂ ਸੀ ਇੱਥੇ, ਗੰਦ ਪੈਂਦਾ ਸੀ, ਹੈ ਨਾ, ਉਹਨਾਂ ਦੇ ਮਰੀਜ਼ ਆਪਦੇ ਵੀ ਹੈ, ਕੱਲ੍ਹ ਨੂੰ ਉਹਨਾਂ ਨਾਲ ਵੀ ਹੋਣਾ ਵੀ, ਦੇਖੋ ਸਹੀ ਗੱਲ ਕਹੋ। ਠੀਕ ਹੈ ਵੀ ਉਹੀ ਵਧੀਆ ਵੀ ਚੱਲ ਉਹਨਾਂ ਨੂੰ ਇਨਸਾਫ ਮਿਲੇ, ਵਿਚਾਰਿਆਂ ਨੂੰ ਕਾਰਵਾਈ ਕੀਤੀ। ਵਕੀਲ ਸਾਹਿਬ ਕੀ ਕਹੋਗੇ, ਇਨਸਾਨੀਅਤ ਸ਼ਰਮਸ਼ਾਰ ਹੋਈ ਹੈ, ਹਸਪਤਾਲ ਪ੍ਰਸ਼ਾਸਨ ਵੱਲੋਂ ਬਾਹਰ ਸਿੱਟ ਦਿੱਤੇ ਗਏ ਦੋ ਮਰੀਜ਼? ਦੇਖੋ, ਪੰਜਾਬ ਦੇ ਇਤਿਹਾਸ ਦੇ ਵਿੱਚ ਅੱਜ ਪਹਿਲੀ ਵਾਰੀ ਹੋਇਆ ਵੀ ਇੱਕ ਮਰੀਜ਼ਾਂ ਨੂੰ ਸ਼ਰੇਆਮ ਤੁਸੀਂ ਕਿਸੇ ਅਣਪਛਾਤੀ ਜਗ੍ਹਾ 'ਤੇ ਸਿੱਟ ਕੇ ਆਉਣੇ ਹੋ ਅਤੇ ਉਹਨਾਂ 'ਚ ਇੱਕ ਦੀ ਮੌਤ ਹੋ ਜਾਂਦੀ ਹੈ, ਇਹ ਜਿਹੜਾ ਸਰਾਸਰ ਜਿਹੜਾ ਇਸ ਕੰਮ ਜਿਹੜੀ ਮਾੜੀ ਘਟਨਾ ਹੋਈ ਹੈ ਇਹਦੇ ਸਰਾਸਰ ਜ਼ਿੰਮੇਵਾਰ ਨੇ ਜਿਹੜੇ, ਇਹ ਸਾਰਾ ਪ੍ਰਸ਼ਾਸਨ ਹੈਗਾ, ਇਹ ਸਾਰਾ ਹੋਸਪਿਟਲ ਹੈ, ਜਿਹੜੇ ਕੰਸਰਨਡ ਡਾਕਟਰ ਸੀਗੇ ਉੱਥੇ, ਉਹ ਟੀਮ ਸੀ ਜਿੰਨਾ, ਹੁਣ ਸਾਡੇ ਧਿਆਨ ਦੇ ਵਿੱਚ ਆਇਆ ਵੀ ਦੋ ਮਰੀਜ਼ ਸੀਗੇ, ਇੱਕ ਮਰੀਜ਼ ਨੂੰ ਇਹ ਕੋਈ ਫ੍ਰੈਕਚਰ ਆਇਆ ਹੋਇਆ ਸੀਗਾ, ਇੱਕ ਨੂੰ ਕੋਈ ਹੋਰ ਪ੍ਰੋਬਲਮ ਸੀਗੀ, ਉਹਨਾਂ ਨੂੰ ਇੱਥੋਂ ਜ਼ਬਰਦਸਤੀ ਚੁੱਪ ਤੇ ਪੀਤੇ ਇੱਥੋਂ ਐਂਬੂਲੈਂਸ ਦੇ ਵਿੱਚ ਪਾ ਕੇ ਕਬਰਾਂ ਕੋਲ ਇੱਕ ਅਣਪਛਾਤੀ ਜਗ੍ਹਾ 'ਤੇ ਸਿੱਟ ਕੇ ਆਇਆ ਵੀ ਉਹਨਾਂ ਨੂੰ ਕੁੱਤੇ ਨੋਚ ਨੋਚ ਖਾ ਜਾਣ, ਉਹਨਾਂ ਨੂੰ ਜਾਨਵਰ ਨੋਚ ਨੋਚ ਕੇ ਖਾ ਜਾਣ, ਉਹ ਵਿਚਾਰੇ ਇੱਕ ਦੀ ਮੌਤ ਹੋ ਗਈ। ਅਤੇ ਜਦੋਂ ਉਹ ਮੌਤ ਹੋ ਗਈ ਉਦੋਂ ਉਸ ਤੋਂ ਬਾਅਦ ਜਿਹੜਾ ਇੱਕ ਬੰਦਾ ਬਚਿਆ ਸੀਗਾ ਉਹ ਜਦੋਂ ਇੱਥੇ ਲੈ ਕੇ ਆਏ ਤਾਂ ਇੱਥੇ ਪ੍ਰਸ਼ਾਸਨ ਹੱਥਾਂ ਪੈਰਾਂ ਦੀ ਪਈ ਹੈ ਵੀ ਬੰਦੇ ਦੀ ਮੌਤ ਹੋ ਗਈ, ਉਹਨੂੰ ਪਤਾ ਲੱਗਿਆ ਵੀ ਇੱਕ ਮਰਿਆ ਪਿਆ ਗਾ, ਜਿਉਂਦੇ ਨੂੰ ਮੈਂ ਇੱਥੇ ਲੈ ਆਇਆ, ਉਹ ਦੁਬਾਰੇ ਫਿਰ ਐਡਮਿਟ ਕਰ ਲਿਆ ਇੱਥੇ। ਇਸ ਕਰਕੇ ਜਿਹੜੀ ਇਹ ਘਟਨਾ ਹੋਈ ਹੈਗੀ ਇਸ ਸੰਬੰਧ ਦੇ ਵਿੱਚ ਅਸੀਂ ਫੌਰੀ ਤੌਰ 'ਤੇ ਐਸ ਐਸ ਪੀ ਮਾਨਸਾ ਨੂੰ ਮਿਲਾਂਗੇ, ਨਹੀਂ ਤਾਂ ਕਤਲ ਦਾ ਮੁਕੱਦਮਾ 302 ਦਾ ਮੁਕੱਦਮਾ ਦਰਜ ਹੋਣਾ ਬਣਦਾ ਹੈਗਾ, ਜਿਹੜੇ ਵੀ ਅਧਿਕਾਰੀ ਨੇ, ਕਿਉਂਕਿ ਦੇਖੋ ਰਾਤ ਦੀ ਘਟਨਾ ਗਈ ਇਹ, ਅੱਜ ਹੁਣ ਤਕਰੀਬਨ 2 ਵੱਜ ਚੁੱਕੇ ਨੇ, ਅੱਜ ਤੱਕ ਕੋਈ ਵੀ ਕੰਸਰਨਡ ਪੁਲਿਸ ਸਟੇਸ਼ਨ ਦਾ ਅਫਸਰ, ਕੋਈ DSP ਇੱਥੇ ਮੌਕੇ 'ਤੇ ਕੋਈ ਵੀ ਬੰਦਾ ਨਹੀਂ ਆਇਆ ਹੈਗਾ, ਨਾ ਹੀ ਉਹਦਾ ਕੋਈ ਹਾਲੇ ਤੱਕ ਪੋਸਟਮਾਰਟਮ ਹੋਇਆ, ਉਹਦੀ ਮੌਤ ਕਿਵੇਂ ਹੋਈ ਹੈਗੀ। ਇਸ ਕਰਕੇ ਇਹ ਜਿਹੜੀ ਘਟਨਾ ਹੋਈ ਹੈ ਬੜੀ ਸ਼ਰਮਸਾਰ ਘਟਨਾ ਹੋਈ ਹੈ, ਭਗਵੰਤ ਮਾਨ ਨੂੰ ਇਸ ਗੱਲ 'ਤੇ ਸੁਮੋ ਮੋਟੋ ਲੈਣਾ ਚਾਹੀਦਾ ਵੀ ਜਿਹੜੇ ਕੰਸਰਨਡ ਅਧਿਕਾਰੀ ਨੇ ਕੋਈ ਵੀ ਹੁਣ ਉਹ ਸਾਰਿਆਂ ਨੂੰ ਇਮੀਡੀਏਟਲੀ ਪਹਿਲਾਂ ਤਾਂ ਉਹਨਾਂ ਨੂੰ ਮੁਅੱਤਲ ਕਰਕੇ ਉਹਨਾਂ ਖਿਲਾਫ਼ ਪਰਚਾ ਦਰਜ ਕਰਕੇ ਉਹਨਾਂ ਦੀ ਅਰੈਸਟ ਪਾਈ ਜਾਵੇ ਅਤੇ ਪਤਾ ਕਰਵਾਇਆ ਜਾਵੇ ਵੀ ਮਰਨ ਵਾਲਾ ਕੌਣ ਸੀ, ਅਤੇ ਜਿਹੜਾ ਬੰਦਾ ਜਿਹੜਾ ਹੈਗਾ ਜਿਹੜਾ ਹੁਣ ਇਹਨਾਂ ਦੇ ਅਧੀਨ ਇਲਾਜ ਅਧੀਨ ਹੈਗਾ ਉਹਦਾ ਪਤਾ ਕਰਿਆ ਜਾਵੇ ਕੌਣ ਹੈ ਕਿੱਥੋਂ ਹੈਗਾ, ਅਤੇ ਜਿਹੜੇ ਉਹ ਬੰਦਾ ਮਰੇਗਾ ਤਾਂ ਉਹਨੂੰ ਮੁਆਵਜ਼ਾ ਵੀ ਦਵਾਇਆ ਜਾਵੇਗਾ। ਕਿ ਸਾਹਿਬ ਕੀ ਪਤਾ ਨਹੀਂ ਲਾਇਆ ਜਾ ਸਕਦਾ, ਹੁਣ 1.5 ਮਹੀਨਾ ਹੋ ਗਿਆ ਇਹਨਾਂ ਕੋਲ ਕਿ ਫਿੰਗਰਪ੍ਰਿੰਟ ਤੋਂ ਜਾਂ ਆਧਾਰ ਕਾਰਡ ਦੇ ਮਾਧਿਅਮ ਨਾਲ ਵੀ ਬੰਦੇ ਕਿੱਥੋਂ ਨੇ? ਬਿਲਕੁਲ ਜੀ, ਉਹ ਜਦੋਂ ਬੰਦਾ ਜਿਉਂਦਾ ਹੈਗਾ, ਉਹ ਜਿਹੜਾ ਬੰਦਾ ਦੂਜਾ ਬੈਠਾ ਹੈਗਾ ਉਹ ਤੋਂ ਸਾਰੀ ਇਨਕੁਆਇਰੀ ਜਦੋਂ ਕੋਈ ਬੰਦਾ ਐਡਮਿਟ ਕਰਦੇ ਨੇ ਉਦੋਂ ਦਾ ਆਧਾਰ ਕਾਰਡ, ਵੋਟਰ ਕਾਰਡ, ਉਹਦੀ ਸਾਰੀ ਡਿਟੇਲ, ਉਹ ਕਿੱਥੋਂ ਆਇਆ, ਕਿੱਥੇ ਕੰਮ ਕਰਦਾ ਹੈਗਾ, ਠੀਕ ਆ, ਇਹ ਹੈਗਾ ਗਾ ਵੀ ਉਹ ਪ੍ਰਵਾਸੀ ਨੇ, ਉਹ ਪੰਜਾਬ ਦੇ ਨਹੀਂ ਹੈਗੇ ਜਾਂ ਮਾਨਸਾ ਦੇ ਨਹੀਂ ਹੈਗੇ, ਉਹ ਜੋ ਕਿਤੋਂ ਦੇ ਵੀ ਹੋਣ, ਉਹਨਾਂ ਦਾ ਸਾਰਾ ਸਾਰੀ ਉਹਦੀ ਫਾਈਲ ਬਣੀ ਹੋਈ ਹੈ, ਜਿਵੇਂ ਮੇਰੇ ਦੋਸਤ ਨੇ ਦੱਸਿਆ ਸੀਗਾ ਵੀ ਇਹਨਾਂ ਨੇ ਸਾਈਨ ਹੋਇਆ ਜਦੋਂ ਫਾਈਲ ਹੋਈ ਸੀਗੀ, ਇਸ ਮੁੰਡੇ ਬਹੁਤ ਸੇਵਾ ਕਰਦੇ ਨੇ, ਉਸ ਫਾਈਲ ਦੇ ਆਧਾਰ ਦੇਖਣਾ ਬਣਦਾ ਸੀ ਕੌਣ ਸੀਗੇ ਬੰਦੇ, ਉਹ ਹੋ ਸਕਦਾ ਉਹ ਕ੍ਰਿਮੀਨਲ ਬੰਦੀ ਹੋਣ।
ਕੀ ਪਤਾ ਕੌਣ ਸੀ ਬੰਦੇ ਉਹਦੇ ਕਿਵੇਂ ਇੰਜਰੀ ਕਿਵੇਂ ਸੱਟ ਆਈ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਇਸ ਕਰਕੇ ਜਿਹੜੇ ਫੌਰੀ ਤੌਰ ਤੇ ਪਹਿਲਾਂ ਤਾਂ ਇਹ ਸਾਰੇ ਮੁਅੱਤਲ ਹੋਣੇ ਚਾਹੀਦੇ ਨੇ ਪਰਚਾ ਦਰਜ ਹੋਣਾ ਚਾਹੀਦਾ ਤੇ ਐਸਐਸਪੀ ਮਾਨਸਾ ਨੂੰ ਪਰਸਨਲ ਇੰਟਰਸਟ ਲੈ ਕੇ ਇੱਕ ਜਿਵੇਂ ਕਹਿੰਦੇ ਬੀਇੰਗ ਹਿਊਮਨ ਇਹ ਚੀਜ਼ ਦੀ ਇਨਕੁਆਇਰੀ ਲਾਉਣੀ ਚਾਹੀਦੀ ਹੈ ਤੇ ਜਿਹੜੇ ਵੀ ਅਧਿਕਾਰੀ ਨੇ ਪਹਿਲਾਂ ਤਾਂ ਉਹਨਾਂ 'ਤੇ ਪਰਚਾ ਦਰਜ ਹੋਣਾ ਪੈਂਦਾ ਹੈਗਾ। ਦੂਸਰੀ ਜਿਹੜੀ ਸ਼ਰਮਸ਼ਾਰ ਘਟਨਾ ਹੋਈ ਹੈ ਅੱਜ ਇਨਸਾਨੀਅਤ ਦਾ ਸਿਰ ਝੁੱਕ ਗਿਆ। ਮੈਂ ਕਹਿੰਦਾ ਭਗਵੰਤ ਮਾਨ ਸਰਕਾਰ ਦਾ ਸਭ ਤੋਂ ਕਾਲਾ ਦਿਨ ਸੀਗਾ ਅੱਜ। ਤੇ ਭਗਵੰਤ ਮਾਨ ਸਾਹਿਬ ਤੁਸੀਂ ਤੁਰੇ ਤਾਂ ਮੱਧ ਪ੍ਰਦੇਸ਼ ਫਿਰਦੇ ਹੋ, MP ਫਿਰਦੇ ਹੋ, ਤੇਲੰਗਾਨਾ ਫਿਰਦੇ ਹੋ, ਆਹ ਸਾਡੇ ਮਾਨਸਾ ਦਾ ਪੰਜਾਬ ਦਾ ਹਾਲ ਵੀ ਦੇਖ ਲਓ ਕੀ ਹੋ ਗਿਆ। ਜਿਹੜੇ ਲੋੜਵੰਦ ਹੈਗਾ ਥੋੜ੍ਹੇ, ਇੱਕ ਪਾਸੇ ਤੁਸੀਂ ਦਿੱਲੀ ਮਾਡਲ ਦਿਖਾਈ ਜਾਂਦੇ ਹੋ, ਇੱਕ ਪਾਸੇ ਤੁਸੀਂ ਵਿਦੇਸ਼ਾਂ ਤੋਂ ਪ੍ਰਾਈਜ਼ ਲੈ ਰਹੇ ਹੋ ਵੀ ਜਿਹੜੀ ਸਾਡੀ ਜਿਹੜੀ ਹੈਲਥ ਹੈਗੀ ਪੰਜਾਬ ਦੀ ਸਭ ਤੋਂ ਵਧੀਆ ਹੈਲਥ ਹੈਗੀ ਅਤੇ ਉਹਦੇ ਹਾਲਾਤ ਅੱਜ ਇਹ ਨੇ। ਇਸ ਕਰਕੇ ਤੁਹਾਨੂੰ ਵੀ ਇਸ ਘਟ ਜਿਹੜੀ ਇਹ ਮਾੜੀ ਘਟਨਾ ਹੋਈ ਹੈ ਤੁਹਾਡਾ ਵੀ ਅਸਤੀਫਾ ਬਣਦਾ ਇਸ 'ਤੇ ਕਹਿੰਦੇ। ਬਿਲਕੁਲ, ਡਾਕਟਰ ਨੂੰ ਦੂਜਾ ਰੱਬ ਕਿਹਾ ਜਾਂਦਾ ਹੈ, ਪਰੰਤੂ ਦੂਜੇ ਰੱਬ ਨੇ ਦੋ ਮਰੀਜ਼ ਹੈ ਜਿਹੜੇ ਬਾਹਰ ਇਸ ਲਈ ਸੁੱਟਦੇ ਤਾਂ ਕਿ ਕੁੱਤੇ ਨੋਚ ਨੋਚ ਕੇ ਉਹਨਾਂ ਨੂੰ ਖਾ ਜਾਣ। ਇੱਕ ਦੀ ਕਿਸਮਤ ਚੰਗੀ ਸੀ ਕਿ ਉਹ ਉਸਦੇ ਕੁਝ ਸਾਹ ਬਚੇ ਹੈ ਅਤੇ ਉਸ ਨੂੰ ਦੁਬਾਰਾ ਦਾਖਲ ਕਰਾਇਆ ਗਿਆ। ਹਸਪਤਾਲ ਦਾ ਆਪਣਾ ਤਰਕ ਹੈ, ਉਹ ਕਹਿੰਦੀ ਹੈ ਕਿ ਕੁਛ ਅਨਸਰ ਸਾਨੂੰ ਬਦਨਾਮ ਕਰਨਾ ਚਾਹੁੰਦੇ ਹੈ, ਕੁਛ ਲੋਕ ਆਪਣੀ ਦਵਾਈ ਲਿਖਾਉਣਾ ਚਾਹੁੰਦੇ ਹੈ, ਕੁਛ ਲੋਕ ਇੱਥੇ ਹੋਰ ਇਸ ਦੀ ਆੜ 'ਚ ਕੰਮ ਕਰਨਾ ਚਾਹੁੰਦੇ ਹੈ। ਪਰੰਤੂ ਸੱਚਾਈ ਇਹ ਹੈ ਕਿ ਦੋ ਮਰੀਜ਼ ਆ ਜਿਹੜੇ ਸੁੱਟੇ ਗਏ ਉਹਨਾਂ ਲਈ ਜ਼ਿੰਮੇਵਾਰ ਆਖਰ ਕੌਣ ਹੈ? ਦਲੀਪ ਸ਼ਰਮਾ, ਨਿਊਜ਼ 18, ਮਾਨਸਾ।